ਥੋੜਾ ਥੋੜਾ ਰਾਜੀ ਲੈ ਕੇ ਆ ਗੁਰੂਆ ਇਹਦਾ ਮੇਰੇ ਹਿਸਾਬ ਵਜਣ ਦੇ ਹਿਸਾਬ ਨਾਲ ਲੱਗਦਾ ਲੈ ਜੂਗਾ ਆਪਣੀ ਘੋੜੇ ਦੀ ਫਸਟ ਰਾਈਡ ਆ ਘੋੜਾ ਨਹੀਂ ਖੱਚ ਘੋੜਾ ਵਾ ਇਹ ਮਿਰਜ ਵਾਲੀ ਬੱਕਰੀ ਵਾਲਾ ਦਾ ਤੇ ਕਾਫੀ ਫਿਲਮਾਂ ਦੀ ਸ਼ੂਟਿੰਗ ਇੱਥੇ ਹੋਈ ਆ ਜਿਵੇਂ ਅੱਗੇ ਮੈਂ ਤੁਹਾਨੂੰ ਦੱਸਿਆ ਅੱਗੇ ਬਜਰੰਗੀ ਬਾਈ ਜਾਨ ਦੀ ਫਿਲਮ ਦੀ ਸ਼ੂਟਿੰਗ ਇਸ ਏਰੀਏ 'ਚ ਹੋਈ ਸੀ ਸਾਰੇ ਇੱਥੇ ਚਲੋ ਚੱਲਦੇ ਹੁਣ ਆਪਾਂ ਘਰਾਂ ਨੂੰ ਵਾਪਸ इस चोटी को क्या बोलते हैं? इसको बोलते हैं हजारों साल का बर्फ। हजारों साल का बर्फ। हाँ, जब भी आएगा वैसे का वैसे मिलेंगे, जो ऊपर का वो चोटी बना हुआ है सर, यहाँ की तरफ घुमाए। एक मिनट एक मिनट। हाँ जी, सत श्री अकाल जी, होर सुनाओ की हाल है जी। तो टाइम हो गया जी, सुबह का 9 बज चले है ना, 5 मिनट रह गया। तो आप निकल गए हाँ सोनमार्ग लिए है ना। तो जे इतों गल करिए लेह की, तो लेह रह गया 381 किलोमीटर। तुहानू पता वा आप है इंडिया टूर से, अज अपना दिन है 6वां। तो आप जा रहे हैं सोनमार्ग वाली साइड नूं। तो कल आप श्रीनगर तो 20-25 किलोमीटर अगे आगे खड़ गए थे है ना, थोड़ी वार्ड नेड़ी सी, तो होटल ले लिया ना। तो हुण आप निकल चुके हैं इतों, तो चलो फिर दिखाने तुहानू राह। तो भारत जूड़ नाल टूर नाल जुड़े रहने लई अपने चैनल जरूर सबसक्राइब कर लो, तो जुड़े रहो नाल। बस सवेरे पहले तो गड्डी ला दी वाश ते ना, पहले तो सवेरे सवेरे गड्डी धोवा लईए, बहुत बुरा हाल होया, सोहनी वधिया नहीं लगदा ना। कल स्नो पई उत्ते राजस्थान पास ते गया सी ना, तुहानू पता जिन्होंने लास्ट वाला ब्लॉग नहीं वेख्या वा उन्होंने तो पता, जिन्होंने नहीं वेखो जाके जरूर वेखो। स्नो पई काफ़ी राजस्थान पास से कल, तो मैनू यह है कि गड्डी धोवा लीए, भैड़ा लगती ना, सोहनी नहीं, वधिया नहीं लगता, आपने मिट्टी मिट्टी वाली फीलिंग जी हो जाती। तो सामने लोकेशन वधिया घेंट जी, तो थोड़ू चरण में भेजा सामने ढाबा है, रोटी मैं क्या दो परौंठे खा लें नाले नाले गड्डी में जब धुक जूगी। परौंठे खा के आप आ गए, तो गड्डी धोती है बई ने, वधिया बना दी है ना, नहीं तो बहुत बुरा हाल सी, मिट्टी मिट्टी हुई पी, हुण लगती नहीं नवीन कोर सोहनी भी लगती है यार, वो ना भैड़ा जहा लगता कम ना जो तो चलते। हो गई साफ, गड्डी मारता कपड़ा कपड़ा, हम निकलते हैं तह चोटियाँ वालों, अच्छे देखते हैं जिस हौसला मिलती है कि नहीं। उ बाहर के टम्परेचर की गल करते हैं, है जी 15 डिग्री है ना। तो आप सोनमार्ग रह गया सिर्फ 24 किलोमीटर, तो 51 किलोमीटर लगन के, 11:15 बजे आप पहुँचा सोनमार्ग। तो सामने लोकेशन आई घैंट जी, एक चोटियाँ जी इधरली साइड भी बर्फ ले वाले रोड में जो तुम जाने ब जड़े बाग आ जाते जड़े सेबा के, सेबा के बाग प्लस लेह वाला बोर्ड आ गया जी, तो रह गया सारा 368 किलोमीटर ले। तो वैली खुल जी जाती है इतने आगे सारे बाग, पिंड एरिया थोड़ा जहा, सारा पेंडू एरिया शहर नहीं है कोई, पर इन्ना डिवेलप होया वा सारा, यही कि कोई खाली रोड तुम्हें मिल जाए, जंगल एरिया आजगा सारा भरिया भरिया इतों सोनमार्ग तक मैं लगता। चलते हैं सोनमार्ग में फिर दिखाने तुम। सुन च आया भी सुनो जी, सोनमार्ग च भी स्नो पई हुई है ना, तो सामने जड़िया चोटियां तो लग भी रहा कि स्नो ताजी ताजी डिगी इन्हों ताजी ताजी पई हुई है इन्होंने भी। अज अपना सफर है ये सारा सिंध दरिया के नाल नाल, जिहड़ा इधरले पासे दरिया चलता पिया वा नाल नाल, ये वेले आप पहाड़ वाली साइड चलते पे, तो नाल एक है दरिया इधरली साइड थले नदी आ, जिन्ना भी है सारा अज सफर आप करेंगे सिंध दरिया, ये सिंध दरिया लेह वाली साइड तो आ रहे हैं ना, इधरों सिंध रिवर, सिंध दरिया ये पंजाब हो गए गुजरता ही पाकिस्तान चले जाता, पर हुण सिंध दरिया पाकिस्तान के जाता, हुण इन्नी पंजाब च नहीं है, पुराने पंजाब आजादी तो पहलों की गल करिए हूँ पाकिस्तान च। इतों आप थोड़ी जी हाइट पर आए हैं, तो चोटियाँ की बर्फ जी बिल्कुल अपने नेड़े हो गई है ना, तो थले जे सेबा के बाग के नाल सिंध दरिया है ना। तो आ भी जो इन्हों का जी करता, जिथे जी करता उत्ते खिलार के बह जाते हैं, इन्हों कोई परवाह नहीं किसी की। चलो चलते आप गांव वधने। सत श्री अकाल, होर सुनाओ की हाल चाल। तो अज जिमें असी तुम्हें दस ही दिता आप, तो अज आप जा रहे हैं जी सोनमार्ग ना। अज का जोड़ा अपना जो मेन मतलब जी तीजी जगह जो दिखाई वो अपनी सोनमार्ग होगी, तो जुड़े रहो ब्लॉग देना तुम्हें हाँ जी। भारत टूर का अज अपना 6वां दिन है ना, तो पिछला ब्लॉग जिन्होंने नहीं वेखे जाके जरूर वेखियो, जी स्नोफॉल लाइव देखनी है तो पिछले ब्लॉग राजस्थान पास वाले अपन ग्रेस वैली गया से, बहुत घेंट ब्लॉग आ, तो जाके जरूर देखो। तो चलो चलते हैं, आप बाली गल्ला नहीं करते क्योंकि ब्लॉग बहुत लंबे हो जाते हैं। कल वाला ब्लॉग जो मैं एडिट करता तो 50 मिनट तो प्लस कट कटा के महा 40 मिनट का ब्लॉग फिर भी बन गया, फिल्म ही बन जाती है कि फिर इन्ना टाइम कई बार नहीं होंगे बंदे को वेखन का किमें भी है। तो चलो फिर भी आप चलते, कोशिश करी दी है भी सू चंगी चीज़ा सारिया दिखाइए, तो चलो करते गलबात फिर। सोनमार्ग वाली साइड भी स्नो आनी शुरू हो गई है ना काफ़ी इधर, पर टम्परेचर तो बहर का 16 डिग्री भी है, पर स्नो हैगी इतने बर्फ काफ़ी जमी हुई है, पुरानी पई है चोटियाँ, तो शायद इन्हें ताजी भी पई है,
ਪਰ ਇਹ ਪਹਾੜ ਦੇ ਉੱਪਰ ਜਿਹੜਾ ਪੁਰਾਣੀ ਪਈ ਉੱਪਰੋਂ ਐਂ ਕਿਵੇਂ ਰੜਕੀ ਆਈ ਹੁੰਦੀ ਆ ਉਹ ਉੱਪਰ ਵੇਖ ਚਿੱਟੀ ਚਿੱਟੀ ਨਹੀਂ ਜਿਹੜੀ ਉਹ ਵਾਈਟ ਆ ਉਹ ਤਾਜ਼ੀ ਆ ਸਾਰੀ ਅਤੇ ਇੱਕ ਬੰਨੇ ਇੱਧਰ ਵੱਡਾ ਸਾਰਾ ਪਹਾੜ ਅਤੇ ਨਾਲ ਸਨੋ ਹੋਣਾ ਅਤੇ ਅੱਗੇ ਟਰੱਕਾਂ ਦਾ ਟਰੈਫਿਕ ਪਰ ਇਹ ਆਉਂਦਾ ਰੋਡ ਲੇਹ ਵਾਲਾ ਰੋਡ ਇਹ ਟਰੈਫਿਕ ਥੋੜ੍ਹਾ ਜ਼ਿਆਦਾ ਆ ਇੱਧਰ ਅੱਗੇ ਪਹਾੜ ਆ ਗਏ ਬਿਲਕੁਲ ਨੇੜੇ ਨੇੜੇ ਹੋ ਗਏ ਵੀ ਨਹੀਂ ਜਿਵੇਂ ਬਣ ਜਾਂਦੀ ਹੁੰਦੀ ਪਹਾੜਾਂ ਦੀ ਨਿੱਕੀ ਜਿਹੀ ਨਦੀ ਅਤੇ ਪਹਾੜ ਉਹ ਸਾਈਡ ਤੋਂ ਚੁੱਚੇ ਅਤੇ ਰਸਤਾ ਵੇਚਦੀ ਨਾ ਨਦੀ ਦੇ ਨਾਲ ਨਾਲ ਇਹ ਆ ਗਿਆ ਜੀ ਸਿੰਧ ਦਰਿਆ ਨਦੀ ਜਿਹੜਾ ਦਰਿਆ ਵਾ ਸਿੰਧ ਅਤੇ ਇਹ ਦਰਿਆ ਵੀ ਆਪਣੇ ਕੋਲ ਹੋ ਗਿਆ ਸਾਹਮਣੇ ਉਹਦੇ ਕੋਲ ਥੋੜ੍ਹੀ ਜਿਹੀ ਜਗ੍ਹਾ 'ਚੋਂ ਲੰਘ ਰਿਹਾ ਜਿਵੇਂ ਜਿਵੇਂ ਅੱਗੇ ਹੁੰਦਾ ਜਾਂਦਾ ਵੱਧਦਾ ਜਾਂਦਾ ਇਹ ਦਰਿਆ ਵੱਡਾ ਹੋ ਜਾਂਦਾ ਹੈ ਨਾ ਇਹ ਸਾਰਾ ਜਿਹੜਾ ਦਰਿਆ ਦਾ ਏਰੀਆ ਸਿੰਧ ਦਾ ਵਾ ਅਤੇ ਉੱਪਰ ਪੰਪ ਕੁਰ ਕੁਰ ਕੇ ਇਹੀ ਪਾਣੀ ਜਿਹੜਾ ਗਾਂ ਥੱਲੇ ਨੂੰ ਜਾਈ ਜਾਂਦਾ ਹੈ ਨਾ ਜੀ ਆਪਾਂ 4-5 ਕਿਲੋਮੀਟਰ ਰਹਿ ਗਏ ਸੋਨਮਾਰਗ ਤੋਂ ਦੂਰ ਅਤੇ ਇੱਥੇ ਮੇਰੇ ਹਿਸਾਬ ਨਾਲ ਐਂਟਰੀ ਪੈਂਦੀ ਹੋਣੀ ਤਾਂ ਕਰਕੇ ਰੋਕਿਆ ਹੈ ਨਾ ਅਤੇ ਘੋੜੇ ਖੱਚਰ ਆ ਗਏ ਉੱਤੇ ਜਿਹੜਾ ਮੇਰੇ ਖਿਆਲ ਨਾਲ ਗਰਾਊਂਡ ਹੋਊਗਾ ਉੱਧਰ ਨੂੰ ਲੈ ਲੂ ਕੇ ਜਾਂਦੇ ਹੋਣੇ ਅਤੇ ਵੈਸੇ ਵੀ ਆ ਜਿਹੜਾ ਨਿੱਕੇ ਨਿੱਕੇ ਝਰਨੇ ਕਿੱਡੇ ਸੋਹਣੇ ਲੱਗਦੇ ਇੱਧਰੋਂ ਦੇ ਜੇ ਟੋਲ ਦੀ ਗੱਲ ਕਰੀਏ ਤਾਂ ਇਹਨਾਂ ਨੇ 110 ਰੁਪਈਏ ਲਏ ਸਾਡੇ ਤੋਂ ਹੈ ਨਾ ਆਪਾਂ ਕਿੱਦਾਂ ਨੂੰ ਜਾਣਾ ਸੋਨਮਾਰਗ ਉਹ ਨਹੀਂ ਗਾ ਹਾਂ ਸੋਨਮਾਰਗ ਇੱਧਰ ਨੂੰ ਆ ਵੈਲਕਮ ਟੂ ਸੋਨਮਾਰਗ ਟ੍ਰੈਫਿਕ ਇੱਥੇ ਵਾਹ ਵਾਹ ਖੜ੍ਹੇ ਆ ਨਾ ਗੱਡੀਆਂ ਗੁੱਡੀਆਂ ਟੈਕਸੀਆਂ ਟੁਕਸੀਆਂ ਪਤਾ ਨਹੀਂ ਲੱਗਦਾ ਤਾਂ ਸੋਨਮਾਰਗ ਏਰੀਆ ਤਾਂ ਪਰ ਜੇ ਕਿਲੋਮੀਟਰ ਦਾ ਹਿਸਾਬ ਲਾਈਏ ਤਾਂ 4 ਕਿਲੋਮੀਟਰ ਦਿਖਾਉਂਦਾ ਪਿਆ ਵਾ ਫਿਰ ਅੱਗੇ ਪਰ ਜਿਹੜੇ ਹਿਸਾਬ ਨਾਲ ਘੋੜੇ ਖੱਚਰਾਂ ਅਤੇ ਗੱਡੀਆਂ ਗੁੱਡੀਆਂ ਖੜ੍ਹੀਆਂ ਇੱਥੇ ਲੱਗਦਾ ਤਾਂ ਸੋਨਮਾਰਗ ਦਾ ਏਰੀਆ ਹੀ ਹੈ ਨਾ ਥੱਲੇ ਨਦੀ ਨੁਦੀ ਵਗਦੀ ਹੋਈ ਸੋਨਮਾਰਗ ਦੇ ਵਿੱਚ ਟਰੱਕਾਂ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਇੰਨੇ ਟਰੱਕ ਕਾਥੋਂ ਲੱਗੇ ਟਰੱਕਾਂ ਦੀ ਮੰਡੀ ਨਹੀਂ ਹੁੰਦੀ ਬਹੁਤ ਖੜ੍ਹੇ ਮੇਰੇ ਹਿਸਾਬ ਨਾਲ ਲੇਹ ਨੂੰ ਗਾਂਹ ਨੂੰ ਜਾਣੇ ਜੁਣੇ ਹੋਣੇ ਆ ਅਤੇ ਜਾਂ ਕੋਈ ਚੈਕਿੰਗ ਆ ਜਾਂ ਕੋਈ ਸਿਸਟਮ ਹੋਣਾ ਇਹਨਾਂ ਦਾ ਥੱਲੇ ਚੱਲਦੇ ਤਾਂ ਮਗਰ ਰਹਿ ਗਿਆ ਜੀ ਸੋਨਮਾਰਗ ਉਹ ਆਪਾਂ ਬਸ ਥੱਲੇ ਵਾਲੇ ਰੋਡ ਜਾ ਕੇ ਉਹ ਸਾਹਮਣੇ ਜਾਣਾ ਹੁਣ ਇਹ ਆ ਸਾਰਾ ਏਰੀਆ ਆ ਇੱਧਰ ਮਿਲਟਰੀ ਵਾਲਾ ਵਾ ਅਤੇ ਸਾਹਮਣੇ ਜਿਹੜਾ ਹੈਗਾ ਸਾਰਾ ਸੋਨਮਾਰਗ ਦਾ ਹੋਟਲ ਹਾਟਲ ਬਣੇ ਇੱਥੇ ਵੀ ਅਤੇ ਲੋਕੇਸ਼ਨ ਉਹ ਤੋਂ ਤੱਕ ਜਾਂਦੀ ਆ ਉੱਥੇ ਦੇਖਦੇ ਹਾਂ ਕਿਤੇ ਕਢਾਉਣੀ ਗੱਡੀ ਫਿਰ ਉੱਤਰ ਕੇ ਆਪਾਂ ਦੇਖਦੇ ਹਾਂ ਸੋਨਮਾਰਗ ਇਹਦੇ 'ਤੇ ਵੀ ਮੇਰੇ ਸਾਡਾ ਗਰਾਊਂਡ ਹੈਗਾ ਘੋੜੇ ਜਿਹੜੇ ਆ ਹੈਗੇ ਤਾਂ ਨੂੰ ਲੈ ਕੇ ਜਾਂਦੇ ਇੱਧਰ ਵੀ ਸੇਮ ਗੁਲਮਾਰਗ ਵਾਲਾ ਹਿਸਾਬ ਕਿਤਾਬ ਹੋਊਗਾ ਮੈਨੂੰ ਲੱਗਦਾ ਜਿੱਥੋਂ ਤੱਕ ਬਾਕੀ ਜਾ ਕੇ ਪਤਾ ਲੱਗੂਗਾ ਜਿਵੇਂ ਉਹ ਤਾਂ ਉੱਤੇ ਵੀ ਲੋਕ ਚੜ੍ਹੇ ਫਿਰਦੇ ਟਰੈਕਿੰਗ ਟਰੁਕਿੰਗ ਕਰਦੇ ਹੋਣੇ ਜਾ ਕੇ ਵੇਖਦੇ ਇਹ ਆ ਸਾਰਾ ਗੁਲਮਾਰਗ ਦਾ ਏਰੀਆ ਕਾਫੀ ਵੱਡਾ ਵਾ ਪਾਰਕਿੰਗ ਆ ਮਗਰ ਵੀ ਕਾਫੀ ਸੀ ਆਪਾਂ ਪਰ ਵੇਖ ਲਈ ਹੈ ਨਾ ਗੱਡੀ ਤੇ ਜਿੱਥੋਂ ਤੀਕ ਜਾਂਦੀ ਹੈ ਗੱਡੀ ਤੇ ਘੁੰਮਦੇ ਆ ਪਹਿਲਾਂ ਤਾਂ ਹੈ ਨਾ ਫਿਰ ਲਾਸਟ ਜਿਵੇਂ ਉੱਥੇ ਮਗਰ ਪਾਰਕਿੰਗ ਵੀ ਹੈਗੀ ਆ ਉੱਥੇ ਘਲਾਰ ਕੇ ਫਿਰ ਵੀ ਤੂੰ ਉਹੀ ਜਾਣਾ ਸੀ ਇਸ ਤਰ੍ਹਾਂ ਬੈਸਟ ਆਪਾਂ ਗੱਡੀ ਅੱਗੇ ਤੱਕ ਲੈ ਜਾਂਦੇ ਹਾਂ ਅਤੇ ਜਿੱਥੋਂ ਤੀਕ ਘੁੰਮਿਆ ਜਾਂਦਾ ਘੁੰਮਦੇ ਹੈ ਨਾ ਪਾਰਕਿੰਗਾਂ ਵੱਖਰੀਆਂ ਵੱਖਰੀਆਂ ਬਣੀਆਂ ਹੁੰਦੀਆਂ ਇੱਥੇ ਆਹ ਨਾਲ ਰੋਡ ਜਿੱਧਰੋਂ ਆਪਾਂ ਆਏ ਹਾਂ ਇੱਧਰੋਂ ਸ਼੍ਰੀਨਗਰ ਦੇ ਗਾਂਹ ਨੂੰ ਇਹ ਲੇਹ ਚਲੇ ਜਾਂਦਾ ਹੈ ਨਾ ਇਹ ਵੀ ਗਾਂਹ ਸ਼੍ਰੀਨਗਰ 'ਚ ਚੜ੍ਹਦਾ ਵਾ ਰੋਡ ਪਰ ਇਹ ਬੰਦ ਕੀਤਾ ਵਾ ਅਤੇ ਆਹ ਸਾਰਾ ਮਿਲਟਰੀ ਦਾ ਏਰੀਆ ਇੱਧਰਲੇ ਪਾਸੇ ਹੈ ਨਾ ਤਾਰ ਤੂਰ ਲੱਗੀ ਹੋਈ ਸਾਰੀ ਉਹ ਜੋ ਪਾਸੇ ਗੁਰੂ ਇੱਧਰ ਵਿਚਾਲੇ ਭਜੇ ਜਾਂਦੇ ਕੋਈ ਵਾਲੀ ਵਰਸ ਹੈਗਾ ਇਹਨਾਂ ਦਾ ਕਿ ਨਹੀਂ ਰਸੇ ਲਾਏ ਅਤੇ ਤੁਰੇ ਆਉਂਦੇ ਨਾ ਹੋਟਲ ਹਾਟਲ ਸੋਹਣੇ ਬਣੇ ਲਓ ਜੀ ਆਪਾਂ ਪਹੁੰਚ ਗਏ ਹਾਂ ਆਪਾਂ ਪਹੁੰਚ ਗਏ ਸੋਨਮਾਰਗ 'ਤੇ ਸੋਨਮਾਰਗ 'ਤੇ ਇਹ ਆ ਹੋਟਲ ਵਧੀਆ ਵਧੀਆ ਮੌਸਮ ਬਾਹਲਾ ਠੰਡਾ ਨਹੀਂ ਹੈਗਾ ਅਤੇ ਠੀਕ ਠਾਕ ਹੈਗਾ ਵਾ ਅਤੇ ਆਪਾਂ ਸਾਹਮਣੇ ਜਿਹੜਾ ਇੱਥੇ ਬਜਰੰਗੀ ਬਾਈ ਜੀ ਹੁਣ ਇੱਥੇ ਜਿਹੜੇ ਸ਼ੂਟ ਹੋਈ ਸੀ ਫਿਲਮ ਹੋਰ ਜਿਹੜੇ ਥੋੜ੍ਹੇ ਸਾਈਡ ਸੀਨ ਵਗੈਰਾ ਹੋਣਗੇ ਉਹ ਦੇਖਦੇ ਹਾਂ ਕੋਸ਼ਿਸ਼ ਕਰਦੇ ਹਾਂ ਇੱਕ ਤਾਂ ਘੋੜੇ ਵਾਲੇ ਬਹੁਤ ਪੈਸੇ ਮੰਗਦੇ ਹੈ ਨਾ 1700 ਰੁਪਇਆ 1200 ਰੁਪਇਆ 2 ਘੋੜਿਆਂ ਦਾ 2500 ਰੁਪਇਆ ਆਪਾਂ ਨੂੰ 1000 ਰੁਪਇਆ ਗਿਆ ਦੋਵਾਂ ਦਾ ਮੈਂ ਕਿਹਾ ਜੇ ਜਾਣਾ ਤਾਂ ਵੇਖ ਲਾ ਨਹੀਂ ਤਾਂ ਟਾਈਮ 'ਤੇ ਬਾਹਲੇ ਪੈਸੇ ਨਹੀਂ ਤੈਨੂੰ ਦੇਣੇ ਗੁਰੂਆ ਇੰਨੇ ਪੈਸਿਆਂ 'ਚ ਔਖਾ ਵਾ ਘੋੜਾ ਥੋੜ੍ਹਾ ਰਾਜੀ ਲੈ ਗਿਆ ਗੁਰੂਆ ਇਹਦਾ ਮੇਰੇ ਹਿਸਾਬ ਵਜਣ ਦੇ ਹਿਸਾਬ ਨਾਲ ਲੱਗਦਾ ਲੈ ਜੂਗਾ ਅਰੇ ਸਾਰੇ ਬਖੀਤੇ ਵਾਲਾ ਘੋੜਾ 100 ਕੇ ਜੀ ਲੈਤਾ ਚਲੋ ਅੱਛਾ 100 ਕੇ ਜੀ ਆ ਬੜੀ ਲੈ ਮੈਂ ਉੱਤੇ ਬੈਠ ਉਹ ਪਾਜੀ ਇਸ ਨਾਲ 100 ਰੁਪਿਆ ਔਰ ਦੇਣਾ ਨਹੀਂ ਇਹ ਖੁਸ਼ੀ ਸੇ ਜਾਏਗਾ 1300 1300 ਇਸ ਨੇ ਰੋ ਲਿਆ ਇਧਰੀ ਤੂੰ ਮਾਨ ਮੇਰਾ ਵਾਲ ਤੁਹਾਨੂੰ ਰਾਜ ਰੱਬ ਕੋ ਹਾਂ ਕੀ ਹੋ ਸਰਕਾਰ ਖਾਈ ਪੈਰ ਪੈਸੀ ਬੜੀ ਬਾਤ ਨਹੀਂ ਹੈ ਸਰਦਾਰ ਜੀ ਕਹਾਂ ਸੇ ਲੈ ਗਏ 100 ਪੰਜਾਬ ਉਹ ਪੰਜਾਬ ਹਮਾਰਾ ਫੇਵਰੇਟ ਕਿਸਾਨ ਦਾ ਹੈ ਮੈਨੂੰ ਬੈਠ ਕਰੀ ਕਰੀ ਦਰਸਲ ਆਪਣੀ ਘੋੜੇ ਦੀ ਫਸਟ ਰਾਈਡ ਆ ਘੋੜਾ ਨਹੀਂ ਖੱਚੂ ਸੈਟ ਘੋੜਾ ਵਾ ਇਹ ਮਿਰਜ ਵਾਲੀ ਬੱਕੀ ਵਾਲਾ ਦਾ ਹੈ ਨੂੰ ਇੱਕ ਰੀਲ ਬਣਾਉਣੀ ਕਰ ਰਹੇ ਹੌਸ ਰਾਈਡ ਹੈ ਨਾ ਆ ਜਾ ਪਾਜੀ ਪੈਰ ਰੱਖਣਾ ਉੱਚਾ ਰੱਖ ਲੋ ਪੈਰ ਰੱਖ ਕੇ ਚੜ ਜਾ ਡਿੱਗ ਪਿਆ ਡਿੱਗ ਪਿਆ 1300 ਰੁਪਇਆ ਦੇਣਾ ਮੈਂ ਆਹ ਵੇਖ ਲਓ ਰਿਕਾਰਡਿੰਗ ਕਰ ਲਈ ਆਪਾਂ 1300 ਚ ਗੱਲ ਕੀਤੀ 1400 ਕਰੋ ਸਾਹਿਬ ਸੌ ਕੇ ਦੇ ਉਹੀ 100 ਰੁਪਏ ਹਮ ਕੋ ਟੋਲ ਗਿਆ ਨਹੀਂ ਨਹੀਂ ਚੱਲ ਕੁੜਿਆ ਜਰਾ
ਬੈਲੈਂਸ ਝੜੀ ਪਾਉਂਦਾ ਮੈਂ ਨਾ ਆ ਜਾਊਗਾ ਹਿਸਾਬ ਕੋਈ ਨੀ ਹਾਂ ਨਹੀਂ ਕੁਛ ਨੀ ਹੁੰਦਾ ਪੈਰ ਪਾ ਬੈਲੈਂਸ ਨੂੰ ਹੀ ਆ ਮਾੜਾ ਜਿਹਾ ਹੋਰ ਇੱਥੇ ਕੀ ਚੱਲ ਚੱਲ ਓਏ ਭਜਦਾ ਬੜਾ ਯਾਰ ਇਹਦਾ ਤੈਨੂੰ ਖੱਟ ਚ ਸਿੱਟੂ ਏ ਨਹੀਂ ਭਈਆ ਥੈਂਕ ਯੂ ਚੱਲ ਚੱਲ ਖਿੱਚ ਕੇ ਰੱਖ ਕੰਮ ਨੂੰ ਆਪਾਂ ਜ਼ਿੰਦਗੀ ਦੀ ਫਸਟ ਘੋੜਾ ਰਾਈਡ ਹਾਰਸ ਰਾਈਡ ਘੋੜੇ ਦੀ ਯਾਤਰਾ ਸਭ ਪਹਿਲੀ ਵਾਰੀ ਨਾ ਜਦੋਂ ਤੱਕ ਇਹਨੇ ਤਾਂ ਜਾਣਾ ਊਂ ਵੱਖੀ ਚੜਾ ਦੇਣੀ ਇਹਨੇ ਆਪਣੀ ਚੱਲ ਚੱਲ ਬਿਲੂ ਚੱਲ ਯਾਰ ਪਹਿਲੀ ਵਾਰੀ ਹੈ ਨਾ ਆਪਣਾ ਇਹ ਰਾਈਡ ਤੇ ਥੋੜਾ ਜਿਹਾ ਅਨਕੰਫਰਟੇਬਲ ਜਿਹਾ ਹੋ ਰਿਹਾ ਹੈਗਾ ਇੱਕ ਨਾ ਉੱਚਾ ਨੀਵਾਂ ਥਾਂ ਨਾ ਤਾਂ ਕਰਕੇ ਵੀ ਥੋੜਾ ਜਿਹਾ ਲੱਗਦਾ ਇੱਕ ਇਹਦੇ ਵਾਲੇ ਘੋੜੇ ਭਜਦੇ ਵੀ ਜ਼ਿਆਦੇ ਤੇਜ਼ ਚਲਾਉਂਦਾ ਅੱਜ ਤੁਹਾਨੂੰ ਇਹਦਾ ਵਿਖਾ ਦੇਣਾ ਬਈਆ ਤੁਸੀਂ ਸਭ ਸਾਰਾ ਦਿਖਾਉਣਾ ਇਹ ਕਿਆ ਕਿਆ ਹੈ ਨਾ ਆਪ ਦਿਖਾ ਕੁਝ ਬਤਾ ਵੀ ਦੇਣਾ ਵੀ ਕੌਣ ਸਾ ਪੁਆਇੰਟ ਹੈ ਕਿਉਂਕਿ ਸਾਹਮਣੇ ਹੱਟ ਇੱਥੇ ਸੰਨੀ ਦਿਓਲ ਦੀਆਂ ਦੇ ਬੇਤਾਬ ਮੂਵੀ ਬਣੀ ਸੀ ਇਹਦੇ ਬੜੇ ਖਤਰਨਾਕ ਰਾਹ ਯਾਰ ਇਹ ਤਾਂ ਘੋੜਾ ਰਾਈਡ ਅੱਜ ਪਹਾੜਾਂ ਵੀ ਦੀ ਔਖੀ ਹੋਈ ਆ ਥੋੜ੍ਹੀ ਉਹ ਤੇਰੀ ਨਹੀਂ ਹਟ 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 ਤੋ ਅਗਲੀ ਹਵੇਲੀ 'ਚ ਪਹੁੰਚ ਗਿਆ ਆਪਾਂ ਹੈ ਕਿਹੜੀ ਪਿਕਚਰ ਬਣੀ ਸੀ ਧਰਮਿੰਦਰ ਦੀ ਐਲਾਨੇ ਜੰਗ ਇੱਥੇ ਬਣੀ ਸੀ ਹਾਂ ਅੱਛਾ ਠੀਕ ਆ ਫਿਰ ਫਿਲਮਾਂ ਬਣੀਆਂ ਪਾਉਂਦੀਆਂ ਇੱਕ ਤਾਂ ਨਾ ਇੱਥੇ ਥੱਲੇ ਨੂੰ ਢਾਲ ਬਹੁਤ ਆ ਵੇਖੋ ਇੱਧਰ ਕਿੰਨੀ ਹੈ ਨਾ ਘੋੜਾ ਪੂਰੇ ਬੈਲੈਂਸ ਕਰਕੇ ਉੱਤਰ ਰਿਹਾ ਨਹੀਂ ਤਾਂ ਇੱਕ ਵਾਰੀ ਜਦੋਂ ਘੋੜੇ ਤੋਂ ਥੱਲੇ ਉੱਤਰਨਾ ਮਾੜਾ ਬੈਲੈਂਸ ਮਗਰ ਨੂੰ ਕਰਕੇ ਰੱਖਣਾ ਪੈਂਦਾ ਵਾ ਨਹੀਂ ਉਹ ਧੌਣ ਪਰਨੇ ਪਈਏ ਬੈਲੈਂਸ ਮਗਰ ਨੂੰ ਤੇ ਪੈਰ ਗਾਂ ਨੂੰ ਫਿਰ ਬੈਲੈਂਸ ਹੁੰਦਾ ਵਾ ਕੀ ਹੋਇਆ ਇਹਨੂੰ ਸੁੱਕੇ ਖਾਣ ਨੂੰ ਜਾਂਦਾ ਇਹ ਲੈਂਦੇ ਲਓ ਜੀ ਪਾਣੀ ਆ ਗਿਆ ਪਾਣੀ ਪੀਣ ਲੱਗ ਗਏ ਥੱਕ ਗਏ ਵਿਚਾਰੇ ਕਿਵੇਂ ਆ ਉੱਤੇ ਬੈਠੇ ਬੈਠੇ ਥੱਕ ਗਏ ਨਹੀਂ ਨਹੀਂ ਮਿਹਨਤ ਤਾਂ ਹੋ ਤਾਂ ਇਹ ਤਾਂ ਘੋੜੇ ਕੀ ਮਿਹਨਤ ਜ਼ਿਆਦਾ ਹੀ ਗੁਰੂਆ ਘੋੜੇ ਨੂੰ ਦਾਣਾ ਦੂਣਾ ਤਾਂ ਹੀ ਪਾਉਂਦੇ ਨਹੀਂ ਕਈ ਟਰੈਕ ਥੋੜ੍ਹੇ ਜਿਹਾ ਔਖੇ ਆ ਨਾ ਕਿਲੋ ਨਹੀਂ ਤਾਂ ਅਸੀਂ ਉੱਧਰ ਗੁਲਮਾਰਗ ਵਾਲਾ ਜਿਹੜਾ ਸਾਰਾ ਤੁਰ ਕੇ ਕਰ ਲਿਆ ਸੀਗਾ ਸਾਰੇ ਜ਼ਿਆਦਾਤਰ ਲੋਕ ਜਿਹੜੇ ਆ ਘੋੜਿਆਂ ਦੇ ਉੱਤੇ ਹੀ ਆਉਂਦੇ ਹੈ ਨਾ ਬਹੁਤ ਘੱਟ ਆ ਜਿਹੜੇ ਪੈਦਲ ਚੱਲਣ ਵਾਲੇ ਆ ਟਰੈਕ ਕਰਕੇ ਆਉਂਦੇ ਆ ਨਹੀਂ ਤਾਂ ਜ਼ਿਆਦਾਤਰ ਘੋੜਿਆਂ ਦੇ ਉੱਪਰ ਹੀ ਆ ਆਪਾਂ ਚੜ੍ਹ ਕੇ ਆ ਗਏ ਤਾਂ ਤੇ ਸਾਹਮਣੇ ਵੇਖੋ ਹੈ ਨਾ ਕਿੱਡਾ ਸੋਹਣਾ ਵਿਊ ਆ ਯਾਰ ਵਾਕਿਆ ਸੂਣ ਮਾਰਗ ਸੋਹਣੇ ਹੀ ਆ ਤਾਂ ਹੀ ਫਿਲਮਾਂ ਇੱਥੇ ਜ਼ਿਆਦਾ ਬਣਦੀਆਂ ਕਿਉਂਕਿ ਲੋਕੇਸ਼ਨਾਂ ਬਹੁਤ ਘੈਂਟ ਹੁੰਦੀਆਂ ਨਾ ਫਿਲਮਾਂ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ ਜਿੱਥੇ ਹੁਣ ਬਜਰੰਗੀਆਂ ਦੇ ਬਾਈ ਜਾਣ ਸ਼ੂਟ ਹੋਈ ਸੀ ਬਾਕੀਆਂ ਦੇ ਕਹਿੰਦੇ ਆ ਬਾਕੀ ਪਤਾ ਨਹੀਂ ਹੁਣ ਨਹੀਂ ਤਾਂ ਇਹਨਾਂ ਨੂੰ ਪਤਾ ਸਾਰੀਆਂ ਫਿਲਮਾਂ ਜਾਣਦੀਆਂ ਇੱਥੇ ਬਣੀਆਂ ਅਤੇ ਸੱਤੇ ਪੇ ਸੱਤਾ ਜਿਹੜੀ ਅਮਿਤਾਬ ਬੱਚਨ ਦੀ ਫਿਲਮ ਕੁਛ ਸੀਨ ਉਹਦੇ ਇੱਥੋਂ ਦੇ ਵੀ ਹੈ ਨਾ ਸੱਤੇ ਪੇ ਸੱਤਾ ਥੋੜ੍ਹਾ ਜਿਹਾ ਅੱਗੇ ਵੱਧਦੇ ਹੋਏ ਆਪਾਂ ਉਹ ਗਲੇਸ਼ੀਅਰ ਪੁਆਇੰਟ 'ਤੇ ਜਾਣਾ ਵਾ ਖਾਜਾਵਾਲ ਗਲੇਸ਼ੀਅਰ ਅੱਗੇ ਹੈ ਨਾ ਸਾਹਮਣੇ ਕਿੰਨੀ ਸੋਹਣੀ ਆ ਚੋਟੀ ਯਾਰ ਉਹ ਉੱਪਰ ਵੇਖੋ ਹੈ ਨਾ ਤਿੱਖੀ ਆ ਪੂਰੀ ਕਾ ਆਹ ਜਿਹੜੀ ਸਭ ਤੋਂ ਜ਼ਿਆਦਾ ਹੈ ਜਿਹੜੀ ਇੱਧਰ ਲੰਬੀ ਉੱਚੀ ਹੋ ਗਈ ਮੇਰੇ ਹਿਸਾਬ ਨਾਲ ਬਰਫ਼ ਹੀ ਬਰਫ਼ ਪਈ ਉੱਤੇ ਮਗਰ ਜਗ੍ਹਾ ਨਿਕਲ ਗਈ ਇੱਥੋਂ ਬਣੀ ਸੀ ਬਜਰੰਗੀ ਬਾਈ ਜਾਣ ਆਉਂਦੇ ਤੁਹਾਨੂੰ ਦਿਖਾਉਣੇ ਇੱਧਰੋਂ ਚਲ ਘੋੜੇ ਦਾ ਮੂੰਹ ਗਾਹਣ ਹੋ ਗਿਆ ਉਹ ਘੋੜੇ ਦਾ ਲਾਸਟ ਪੁਆਇੰਟ ਇੱਥੋਂ ਤੱਕ ਲੈ ਕੇ ਆਉਂਦੇ ਹੈ ਨਾ ਇਹ ਅਤੇ ਉੱਪਰ ਜਿਹੜੀ ਆ ਸਨੋ ਸਨੈਟਿੰਗ ਹੁੰਦੀ ਹੈ ਨਾ ਚਲੋ ਲਓ ਜੀ ਆਖਿਰਕਾਰ ਆਪਾਂ ਪਹੁੰਚ ਗਏ ਜਿੱਥੇ ਲਾਸਟ ਪੁਆਇੰਟ ਸੀ ਹੌਲੀ ਹੌਲੀ ਲੰਘ ਜਾਵੇ ਇੱਧਰ ਦੀ ਆ ਜਾ ਇੱਧਰ ਦੀ ਆ ਇੱਥੋਂ ਦੀ ਅਤੇ ਇਹ ਆ ਜੀ ਇੱਥੇ ਸਨੋ ਪੁਆਇੰਟ ਇੱਥੇ ਜਿੱਥੇ ਐਕਟੀਵਿਟੀ ਸੌਣ ਮਾਰਗ ਹੁੰਦੀ ਹੈ ਨਾ ਵੀ ਚਲੋ ਚੱਲਦੇ ਆਪਾਂ ਤੁਹਾਨੂੰ ਚਾਰ ਜਾ ਕੇ ਦਿਖਾਉਂਦੇ ਹੈ ਨਾ ਇੱਥੇ ਹੀ ਸਾਰਾ ਕੁਛ ਆਉਂਦੇ ਲੋਕ ਕਾ ਸਾਰਾ ਇੱਥੋਂ ਵੀ ਲੰਘਦਾ ਪਿਆ ਅਤੇ ਇਹਦੇ ਥੱਲੇ ਦੀ ਪਾਣੀ ਲੰਘਦਾ ਰਿਹਾ ਪਤਾ ਨਹੀਂ ਹੁਣ ਥੱਲੇ ਕੋਈ ਪੁਲ ਹੈਗਾ ਕਿ ਐਵੇਂ ਹੀ ਬਣਿਆ ਵਾ ਰੱਬ ਜਾਣੇ ਹੈ ਨਾ ਚਲੋ ਇਹ ਜਗ੍ਹਾ 'ਤੇ ਇਹਦੇ ਬਜਰੰਗੀ ਬਾਈ ਜਾਣ ਦੀ ਫਿਲਮ ਦੀ ਸ਼ੂਟਿੰਗ ਵੀ ਹੋਈ ਸੀਗੀ ਇੱਥੇ ਚਲੋ ਚੱਲਦੇ ਅੱਗੇ ਆਪਾਂ ਦੇਖਦੇ ਹਾਂ ਇੱਕ ਤਾਂ ਇੱਥੋਂ ਦੇ ਲੋਕਲਾਂ ਨੂੰ ਵੀ ਹੁੰਦਾ ਵੀ ਸਾਡੇ ਤੋਂ ਆਹ ਐਕਟੀਵਿਟੀਆਂ ਕਰਾਓ ਪੈਸੇ ਬਣ ਸਾਨੂੰ ਵੀ
ਕੋਈ ਬੂਟ ਵੇਚਦਾ ਕੋਈ ਸਲੇਜ ਗਾੜੀ ਕਹਿੰਦਾ ਨਹੀਂ ਨਹੀਂ ਲੋੜ ਹੀ ਨਹੀਂ ਬਈ ਨਹੀਂ ਬਾਈ ਸਲੇਜ ਗਾੜੀ ਨਹੀਂ ਕਰੇਂਗੇ ਬਜਲ ਵੇਖ ਲਓ ਮੁਲਕ ਨਾ ਕੀ ਕਰਨ ਡਿਆ ਇੱਥੇ ਲੱਕੜ ਜੀ ਦੀ ਗੱਡੀ ਦੇ ਭਜਾਉਂਦੇ ਐਵੇਂ ਜਾਣ ਡੇ ਆਪੇ ਹਨਾ ਉੱਪਰੋਂ ਭਾ ਭਾ ਕੇ ਲਿਆਉਂਦੇ ਉਹ ਡਿੱਗੇ ਵੀ ਆ ਉੱਥੇ ਇੱਕ ਉਹਨੇ ਉੱਪਰ ਦੇਖ ਲਓ ਹਨਾ ਐਡਵੈਂਚਰ ਹੁੰਦਾ ਇੱਥੇ ਸਕੇਟਿੰਗ ਕਰਦੇ ਆ ਇੱਕ ਲੱਕੜੀ ਦੀ ਗੱਡੀ ਲਈ ਫਿਰਦੇ ਉਹ ਭਜਾਈ ਫਿਰਦੇ ਆ ਕੋਈ ਆਪਦਾ ਤਾਂ ਸਾਰਾ ਜਗਾੜ ਲਾਏ ਹਨਾ ਅਤੇ ਬਾਕੀ ਕੁੱਲ ਮਿਲਾ ਕੇ ਹੈ ਵਧੀਆ ਵਾ ਸਾਰਾ ਕੁਛ ਵੇਖੋ ਘੁੰਮੋ ਫਿਰੋ ਆਓ ਆਪਦਾ ਅਤੇ ਰੀਲਾਂ ਰੂਲਾਂ ਬਣਾਓ ਫੋਟੋਆਂ ਫੜਵਾ ਖਿੱਚੋ ਇੱਥੇ ਜਗ੍ਹਾ ਸੋਹਣੀ ਆ इस चोटी को क्या बोलते हैं सर इसको बोलते हैं हजारों साल का पर्वत हजारों साल का पर्वत जब भी आएगा वैसे का वैसे मिलेंगे जो ऊपर का वो चोटी बना हुआ है सर यहाँ कितना घुमाए एक मिनट हजारों साल का मिलेगा अच्छा हजार साल पुरानी बर्फ है जब भी आओगे जून जुलाई अगस्त में वैसे का वैसे मिलेगा पिघलता नहीं मेल्ट नहीं होता इसे मेल्ट नहीं होता ऐसे ही मिलेगा ना एक बजरंगी भाईजान भी बनी थी यहाँ पे थोड़ा सा आगे वो जो बंदा चल रहा है वो बजरंगी भाईजान भी बनी थी यहाँ पे अच्छा थोड़ा सा आगे वो जो बंदा चल रहा है वो वो बॉर्डर लगा था आर्टिफिशियल बॉर्डर लगा हुआ वहाँ लगा था हाँ आर्टिफिशियल लगा हुआ था हाँ वहीं लगा था मेरे साथ वो लगा था सर आप ये भी देख सकते हो कि लोग आधे यहाँ से आते हैं तो आधे वहाँ से आते हैं अच्छा अच्छा अद्धे जड़े लोग बजरंगी भाई इधर से आ रहे थे अद्धे इधर से आ रहे मतलब दोनों तरफ से आ रहे थे इधर मैं भी हिंदी जो गया दरअसल अद्धे इधर आते थे अद्धे इधर आते थे ਵਿਚਾਲੇ ਸੈਂਟਰ 'ਚ ਬਾਰਡਰ ਬਣਾਇਆ ਸੀ ਹਾਂ ਇੰਡੀਆ ਇੱਧਰ ਇੰਡੀਆ ਸੀ ਇੱਧਰ ਇਹਨਾਂ ਨੇ ਪਾਕਿਸਤਾਨ ਬਣਾ ਕੇ ਆਪਦਾ ਸ਼ੂਟਿੰਗ ਕਰ ਲਈ ਸੀ ਬੜੀਆ ਬਣਾ ਰਹੇ ਨਾ ਨਹੀਂ ਭਈਆ ਸ਼ਲਾਜੀ ਤਾਂ ਨਹੀਂ ਲੈ ਗਏ ਹਾਂ ਬੜੀਆ ਚਲੋ ਇੱਧਰ ਟਰਾਲੀਆਂ ਦੇ ਰੁੜਦੇ ਆਉਂਦੇ ਥੱਲੇ ਨੂੰ ਜੰਤਰ ਉਹ ਤਾਂ ਲੈਂਦੇ 300 ਰੁਪਈਆ ਲੈਂਦੇ ਇੱਕ ਜਣੇ ਤੋਂ ਇਹ ਲਓ ਜੀ ਦੇਖ ਲਓ ਸੋਨਮਾਰਗ ਦਾ ਵਿਊ ਬਹੁਤ ਘੈਂਟ ਲੋਕੇਸ਼ਨ ਹੈ ਨਾ ਅਤੇ ਤੁਸੀਂ ਜਦੋਂ ਵੀ ਆਓ ਕਸ਼ਮੀਰ ਘੁੰਮੋ ਤਾਂ ਇੱਥੇ ਜ਼ਰੂਰ ਆਓ ਅਤੇ ਕਾਫੀ ਫਿਲਮਾਂ ਦੀ ਸ਼ੂਟਿੰਗ ਇੱਥੇ ਹੋਈ ਆ ਜਿਵੇਂ ਅੱਗੇ ਮੈਂ ਤੁਹਾਨੂੰ ਦੱਸਿਆ ਅੱਗੇ ਬਜਰੰਗੀ ਬਾਈ ਜਾਨ ਦੀ ਫਿਲਮ ਦੀ ਸ਼ੂਟਿੰਗ ਇਸ ਏਰੀਏ 'ਚ ਹੋਈ ਸੀ ਸਾਰੇ ਇੱਥੇ ਚਲੋ ਚੱਲਦੇ ਹੁਣ ਆਪਾਂ ਘਰਾਂ ਨੂੰ ਵਾਪਸ ਖੱਚਰਾ ਖੱਚਰਾ ਘੋੜੇ ਹੀ ਘੋੜੇ ਆਏ ਪਏ ਹੈ ਨਾ ਬਹੁਤ ਜਨਤਾ ਉਹਦੀ ਵੇਖਣਾ ਉਹ ਤਾਂ ਤੱਕ ਲੋਕ ਚਲੇ ਜਾਂਦੇ ਵੇਖ ਕੱਲ੍ਹ ਇੱਥੇ ਜ਼ਿਆਦਾ ਬਾਬਾ ਵੇਖ ਲਈ ਸੀਗੀ ਜਿਹਨਾਂ ਨੇ ਲਾਸਟ ਵਲੋਗ ਵੇਖਿਆ ਨਾ ਅਤੇ ਚਲੋ ਆਪਾਂ ਹੁੰਦਾ ਕਿ ਸੋਨਮਾਰ ਗਏ ਦਿਖਾਉਣਾ ਤੁਹਾਨੂੰ ਇੱਥੇ ਜ਼ਰੂਰ ਅਤੇ ਵੈਸੇ ਇਹੋ ਜਿਹੀ ਬਰਫ਼ ਚਲੋ ਕੱਲ੍ਹ ਵੀ ਹੈਗੀ ਸੀ ਆਪਾਂ ਹੁਣ ਅਗਲੇ ਬੰਨੇ ਨੂੰ ਚੱਲਦੇ ਹਾਂ ਘੋੜੇ 'ਤੇ ਬਹਿੰਦੇ ਅਤੇ ਨਿਕਲਦੇ ਇੱਥੋਂ ਥੱਲੇ ਆ ਲਓ ਕਾਲੀ ਗਲੋਚ ਹੋ ਗਿਆ ਤੂੰ ਵੀ ਰਾਤੀ ਉਹੀ ਉਹ ਰੁੜ ਕਹਿਣ ਡਿਆ ਹੈਗਾ ਸੁਪਨੇ 'ਚ ਤੇਰੀ ਭੈਣ ਨੂੰ ਹੌਲੀ ਗੁਰੂਆ ਲੱਤਾਂ ਤਲਾਉਣੀਆਂ ਸਾਡੀਆਂ ਲਓ ਜੀ ਹੁਣ ਹੁਣ ਉਤਰਨਾ ਪੈਣਾ ਥੱਲੇ ਹੁਣ ਉਤਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਮਾਰੇ ਜਦੋਂ ਵੀ ਲੱਤਾਂ ਕਾਢ ਰੱਖਣੀਆਂ ਪੈਣੀਆਂ ਮੈਨੂੰ ਲੱਗਦੀਆਂ ਫਿਰ ਸਹੀ ਰਹੂ ਬੈਲੈਂਸ ਬਣਦਾ ਲਓ ਜੀ ਬਾਦ ਇਹ ਮੁੰਡੇ ਘੋੜੀਆਂ ਦੇ ਫਿਰ ਵਿਆਹ ਵੇਲੇ ਤਾਂ ਨਹੀਂ ਘੋੜੀ ਮਿਲੀ ਹੁਣ ਘੋੜੀ ਮੇ ਵਿਆਹ ਵੇਲੇ ਤਾਂ ਘੋੜੀ ਚੜਾਇਆ ਨਹੀਂ ਕਰਦਿਆਂ ਨੇ ਹੁਣ ਘੋੜੀ ਚੜਾਉਂਦਾ ਹਾਂ ਹੈਟ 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 ਇੱਧਰ ਨੂੰ ਕਰੂਗਾ ਐਕਸੀਡੈਂਟ ਨਾ ਕਰਾ ਦੇ ਚੱਲ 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 ਟੇਡਾ ਟੇਡਾ ਜਿਹਾ ਜਾਂਦਾ ਇਹ ਹੁਣ ਆਓ ਹੁਣ ਆਉਂਦੀ ਹੋਏ ਕਿੱਧਰ ਭੱਜ ਪਿਆ ਪਾਸੇ ਯਾਰ ਆਹ ਵੱਖਰਾ ਐਕਸਪੀਰੀਅੰਸ ਹੈ ਨਾ ਜਗ੍ਹਾ ਚਲੋ ਅੱਗੇ ਵੀ ਇਹੋ ਜਿਹੀ ਆਪਾਂ ਲੋਕੇਸ਼ਨਾਂ ਵੇਖੀਆਂ ਪਰ ਇਹ ਚਲੋ ਇੱਕ ਅੱਖ ਪੈਸੇ ਦਿੱਤੇ ਤਾਂ ਮੁੱਲ ਮੋੜ ਲਾ ਰੇਡ ਪੈ ਗਈ ਰੇਡ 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 ਬਸ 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 ਹੌਲੀ ਹੌਲੀ ਬਹੁਤ ਔਖਾ ਵਾ ਇੱਥੇ ਨਾਲ ਨਾਲ ਸਾਹਮਣੇ ਵੇਖੋ ਨਾ ਲੋਕੇਸ਼ਨ ਤੇ ਵਿਊ ਧਿਆਨ ਨਾਲ ਗੁਰੂ ਲੱਤਾਂ ਵਿੱਚ ਦੇ ਦਿਓ ਪੂਰੀ ਕਾਂਵਰ ਵਾਲੀ ਪਈ ਹੈ ਇੱਥੇ ਘੋੜਿਆਂ ਦੀ ਵੇਖ ਲਓ ਗੁਲਮਾਰਗ ਹੁਣ ਆਪਾਂ ਇੱਥੋਂ ਨਿਕਲਦੇ ਹਾਂ ਗੁਲਮਾਰਗ ਸੋਰੀ ਸੋਨਮਾਰਗ ਗੁਲਮਾਰਗ ਨਿਕਲ ਗਿਆ ਮੂਜੋ ਸੋਨਮਾਰਗ ਅਤੇ ਆਪਾਂ ਚੱਲਦੇ ਹੁਣ ਇੱਥੇ ਜਿਹੜਾ ਚੀਜ਼ ਤੁਹਾਨੂੰ ਦਿਖਾਉਣ ਵਾਲੀ ਦਰਅਸਲ ਲੋਕੇਸ਼ਨ ਹੁੰਦੀ ਹੈ ਮੌਸਮ ਵਧੀਆ ਹੁੰਦਾ ਸਿਆਲ ਦੇ ਵਿੱਚ ਸਾਰਾ ਬਰਫ਼ ਨਾਲ ਢੱਕਿਆ ਹੁੰਦਾ ਵਾ ਹੁਣ ਉੱਪਰ ਉੱਪਰ ਤੁਹਾਨੂੰ ਬਰਫ਼ ਮਿਲੂਗੀ ਬਾਕੀ ਲੋਕੇਸ਼ਨ ਸੋਹਣੀ ਆ ਤੁਸੀਂ ਆ ਕੇ ਰਹੋ ਹੋਟਲ ਵਗੈਰਾ ਇੱਥੇ ਮਿਲ ਜਾਣਗੇ ਪਰ ਆਪਾਂ ਹੁਣ ਸ਼੍ਰੀਨਗਰ ਵੱਲ ਨੂੰ ਨਿਕਲ ਜਾਣਾ ਟਾਈਮ ਦੀ ਗੱਲ ਕਰੀਏ 1 ਵਜੇ ਆਪਾਂ ਸ਼੍ਰੀਨਗਰ ਚੱਲਦੇ ਹਾਂ ਹੁਣ ਚਲੋ ਖਿੱਚੀਏ ਗੱਡੀ ਹੁਣ ਤੁਸੀਂ ਵੇਖ ਰਹੇ ਸੀ ਸੋਨਮਾਰਗ ਸੋਨਮਾਰਗ ਵੇਖ ਰਹੇ ਸੀ ਤੁਸੀਂ ਹੈ ਨਾ ਅਤੇ ਹੁਣ ਆਪਾਂ ਇੱਥੋਂ ਚੱਲੇ ਹਾਂ ਵਾਪਸ ਨੂੰ ਅਤੇ ਬਹੁਤ ਵਧੀਆ ਘੈਂਟ ਜਿਹੀ ਲੋਕੇਸ਼ਨ ਸੀ ਜਿਹੜੀ ਤੁਹਾਨੂੰ ਅੱਜ ਦਿਖਾਈ ਆਪਾਂ ਹੈ ਨਾ ਅਤੇ ਅੱਜ ਦਾ ਵਲੋਗ ਵੀ ਆਪਾਂ ਇੱਥੇ ਕਰਦੇ ਸਮਾਪਤ
ਤੇ ਹੁਣ ਆਪਾਂ ਚੱਲਾਂਗੇ ਤੋਂ ਸ਼੍ਰੀਨਗਰ ਨੂੰ। ਸ਼੍ਰੀਨਗਰ ਜਾਂਦਾ ਜਿਹੜਾ ਵਲੌਗ ਬਣੂਗਾ ਜਾਂ ਉੱਥੇ ਆਪਾਂ ਰੀਮੇਲ ਜਾਂ ਹੋਰ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਵਾਲੀ ਰਹੀਆਂ ਸ਼੍ਰੀਨਗਰ 'ਚ ਉਹ ਜਾ ਕੇ ਦਿਖਾਵਾਂਗੇ। ਵਲੌਗ ਜ਼ਿਆਦਾ ਲੰਬਾ ਤਾਂ ਨਹੀਂ ਕਰਦੇ ਕਿਉਂਕਿ ਮੁੜ ਕੇ ਦੇਖਣ 'ਚ ਤੁਹਾਨੂੰ ਵੀ ਦਿੱਕਤ ਆਊਗੀ ਅਤੇ ਨਾ ਹਰੇਕ ਦਿਨ ਦੇ ਆਪਣੇ ਦੋ ਦੋ ਪਾਰਟ ਬਣ ਰਹੇ ਆ ਅਤੇ ਵੈਸੇ ਆਪਣਾ ਅੱਜ 6ਵਾਂ ਦਿਨ ਆ ਅਤੇ ਵਲੌਗ ਨਹੀਂ ਰਿਪੋਰਟ 10-12 ਹੋ ਜਾਣਗੇ ਅਤੇ ਵਲੌਗ ਨੰਬਰ ਦਾ ਗੱਲ ਕਰੀਏ 10-12 ਹੋ ਜਾਊਗਾ ਹੈ ਨਾ। ਅਤੇ ਹੁਣ ਆਪਾਂ ਚੱਲਦੇ ਹਾਂ ਅਤੇ ਫਿਰ ਕਰਦੇ ਹਾਂ ਗੱਲਬਾਤ ਅਤੇ ਵਲੌਗ ਚੰਗਾ ਲੱਗਾ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਹੈ ਨਾ।